ਕਿੱਦਾਂ ਉਹ ਸਾਰੇ। ਹੁਣ ਤੁਹਾਨੂੰ ਪਤਾ ਹੈ ਕਿ ਦੀਵਾਲੀ ਆ ਰਹੀ ਹੈ ਤੇ ਮੈਂ ਦੀਵਾਲੀ ਦੀ ਸਫਾਈ ਸ਼ੁਰੂ ਕਰ ਰਹੀ ਹਾਂ। ਇਹ ਮੇਰੀ ਕਿਚਨ ਹੈ, ਮੈਂ ਇਸ ਦੀ ਸਫਾਈ ਵੀ ਕਰਾਂਗੀ ਔਰ ਆਰਗੇਨਾਈਜ਼ ਵੀ ਕਰਾਂਗੀ। ਸਭ ਤੋਂ ਪਹਿਲਾਂ ਮੈਂ ਜੋ ਸਮਾਨ ਹੈ ਉਹ ਕੱਢ ਦੇਵਾਂਗੀ ਸਾਰਾ ਬਾਕਸ 'ਚੋਂ, ਔਰ ਉਸ ਤੋਂ ਬਾਅਦ ਮੈਂ ਇੱਕ ਬਾਉਲ ਲੈ ਕੇ ਉਹਦੇ ਵਿੱਚ 1 ਚਮਚ ਬੇਕਿੰਗ ਸੋਡਾ, 2-3 ਚਮਚ ਵਿਨੇਗਰ ਔਰ ਵਿਮ ਲਿਕਵਿਡ ਪਾਵਾਂਗੀ। ਲਿਕਵਿਡ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਫਿਰ ਸਕੌਚ ਬ੍ਰਾਈਟ ਦੀ ਮਦਦ ਦੇ ਨਾਲ ਮੈਂ ਇਹਨਾਂ ਨੂੰ ਖਿੜਕੀਆਂ ਨੂੰ ਸਾਫ਼ ਕਰਾਂਗੀ। ਮੈਂ ਇਸ ਬਾਕਸ ਨੂੰ ਸਾਫ਼ ਕਰਾਂਗੀ। ਇਹ ਗੈਸ ਦੇ ਉੱਪਰ ਹੋਣ ਕਰਕੇ ਇਹਨਾਂ ਉੱਤੇ ਬਹੁਤ ਜ਼ਿਆਦਾ ਚਿਕਨਾਈ ਜੰਮ ਜਾਂਦੀ ਹੈ, ਪਰ ਰਹਿ ਜਾਂਦਾ ਕਿਉਂਕਿ ਕਾਫੀ ਟਾਈਮ ਹੋ ਗਿਆ ਪੀਲ ਕਰੇ ਤੋਂ। ਔਰ ਉਸ ਤੋਂ ਬਾਅਦ ਮੇਰੀ ਕਿਚਨ ਵਿੱਚ 2 ਗਲਾਸ ਲੱਗੇ ਹੋਏ ਨੇ, ਮੈਂ ਇਹਨਾਂ ਨੂੰ ਖਾਲੀ ਕਰਕੇ ਔਰ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਉਸ ਤੋਂ ਬਾਅਦ ਮੈਂ ਸਟੀਲ ਵੂਲ ਦੀ ਹੈਲਪ ਨਾਲ ਰਸੋਈ ਦੀਆਂ ਸਾਰੀਆਂ ਟਾਈਲਾਂ ਸਾਫ਼ ਕਰ ਲਵਾਂਗੀ। ਸਾਈਡ ਵਾਲੇ ਬਾਕਸ ਸਾਰਾ ਖਾਲੀ ਕਰਕੇ ਉਹਦੇ ਵਿੱਚ ਮੈਂ ਇੱਕ ਪਲਾਸਟਿਕ ਸ਼ੀਟ ਵਿਛਾਵਾਂਗੀ। ਪਹਿਲਾਂ ਮੈਂ ਇਸ ਨੂੰ ਸਕੌਚ ਬ੍ਰਾਈਟ ਦੀ ਹੈਲਪ ਨਾਲ ਸਾਰਾ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਮੇਰੇ ਕੋਲ ਸਟੀਲ ਦੇ 2 ਡੱਬੇ ਨੇ, ਇੱਕ ਵਿੱਚ ਤਾਂ ਮੈਂ ਦੇਸੀ ਘਿਓ ਪਾਉਣੀ ਹੈ ਤੇ ਦੂਸਰੇ ਵਿੱਚ ਰਿਫਾਈਨਡ ਆਇਲ। ਮੈਂ ਦੂਸਰੇ ਬਾਕਸ 'ਚੋਂ ਸਾਰੇ ਡੱਬੇ ਕੱਢ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੀ। ਬਾਕੀ ਕਿਚਨ ਵਿੱਚ ਅਗਰ ਤੁਸੀਂ ਸਫਾਈ ਜ਼ਿਆਦਾ ਰੱਖਣੀ ਚਾਹੁੰਦੇ ਹੋ ਤਾਂ ਅਗਰ ਤੁਹਾਡੇ ਕੋਲ ਡੱਬੇ ਖਾਲੀ ਹੋ ਜਾਂਦੇ ਨਾ ਤਾਂ ਨਾਲ ਦੀ ਨਾਲ ਸਾਫ਼ ਕਰਨ ਨਾਲ ਬਹੁਤ ਹੀ ਕੰਮ ਤੁਹਾਡਾ ਵਧੀਆ ਹੋ ਜਾਂਦਾ, ਜਲਦੀ ਵੀ ਹੋ ਜਾਂਦਾ ਔਰ ਸਫਾਈ ਕਰਨ ਦੇ ਟਾਈਮ ਜ਼ਿਆਦਾ ਦਿੱਕਤ ਨਹੀਂ ਹੁੰਦੀ। ਮੈਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬਾਕਸ ਵਿੱਚ ਰੱਖਦਾ। ਅਗਲੇ ਬਾਕਸ ਨੂੰ ਵੀ ਮੈਂ ਸਕੌਚ ਬ੍ਰਾਈਟ ਦੀ ਹੈਲਪ ਨਾਲ ਸਾਫ਼ ਕਰਕੇ ਚੰਗੀ ਤਰ੍ਹਾਂ, ਔਰ ਇਹਦੇ ਵਿੱਚ ਮੈਂ ਸਿਰਫ ਬਿਸਕੁਟ ਭੁਜੀਆ ਦਾ ਹੀ ਸਮਾਨ ਰੱਖਦੀ ਹਾਂ। ਤੁਹਾਨੂੰ ਇੱਕ ਅਲੱਗ ਬਾਕਸ ਵਿੱਚ ਤੁਹਾਨੂੰ ਇਹ ਰੱਖਣਾ ਵੀ ਆਸਾਨ ਹੈ ਤੇ ਕੱਢਣਾ ਵੀ ਆਸਾਨ ਹੁੰਦਾ। ਉੱਪਰ ਵਾਲੇ ਬਾਕਸ ਸਾਫ਼ ਕਰਨ ਤੋਂ ਬਾਅਦ ਮੈਂ ਥੱਲੇ ਵਾਲੇ ਬਾਕਸ ਸਾਫ਼ ਕਰਾਂਗੀ। ਇਹਨਾਂ ਦੇ ਸਾਰਾ ਸਮਾਨ ਕੱਢ ਕੇ ਮੈਂ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰਕੇ ਔਰ ਇਹਦੇ ਵਿੱਚ ਮੈਂ ਸਮਾਨ ਰੱਖ ਦੇਵਾਂਗੀ। ਮੈਂ ਡੇਲੀ ਯੂਜ਼ ਵਾਲੇ ਕੱਪ ਜਾਂ ਪਲੇਟਾਂ ਇਹ ਡੱਬੇ ਵਿੱਚ ਪਾ ਕੇ ਰੱਖ ਦਿੰਦੀ ਹਾਂ ਤਾਂ ਕਿ ਇਹਦੇ ਵਿੱਚ ਮਿੱਟੀ ਘੱਟਾ ਵੀ ਨਹੀਂ ਜਾਂਦਾ ਔਰ ਆਸਾਨੀ ਨਾਲ ਕੱਢਣ ਵਿੱਚ ਵੀ ਦਿੱਕਤ ਨਹੀਂ ਹੁੰਦੀ। ਔਰ ਪੌਣੇ ਵੀ ਮੈਂ ਇੱਕ ਬਾਕਸ ਵਿੱਚ ਹੀ ਸਾਰੇ ਇਕੱਠੇ ਰੱਖਦੀ ਹਾਂ। ਮੈਂ ਐਕਸਟਰਾ ਸਮਾਨ ਸਾਰਾ ਇੱਕ ਸਟੀਲ ਦੇ ਬਾਕਸ 'ਚ ਪਾ ਦਿੰਦੀ ਹਾਂ। ਬਾਕਸ ਸਾਫ਼ ਕਰਨ ਤੋਂ ਬਾਅਦ ਮੈਂ ਬਰਤਨਾਂ ਵਾਲਾ ਸਟੈਂਡ ਸਾਫ਼ ਕਰਾਂਗੀ, ਜੋ ਕਿ ਮੈਂ ਸਟੀਲ ਵੂਲ ਦੀ ਹੈਲਪ ਨਾਲ ਕਰ ਰਹੀ ਹਾਂ। ਮੈਂ ਰੈਕ ਵੀ ਬ੍ਰਸ਼ ਦੀ ਹੈਲਪ ਨਾਲ ਸਾਰਾ ਸਾਫ਼ ਕਰ ਦੇਵਾਂਗੀ।
ਮੈਂ ਖਿੜਕੀਆਂ ਵਿਮ ਲਿਕੁਇਡ ਦੀ ਹੈਲਪ ਨਾਲ ਹੀ ਸਾਫ਼ ਕਰਾਂਗੀ। ਇਸ ਨੂੰ ਧੋਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਝਾੜ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਤਾਂ ਇਹਨਾਂ ਵਿੱਚ ਪਾਣੀ ਨਹੀਂ ਰੁਕਦਾ ਔਰ ਦੂਸਰਾ ਇਹ ਬਹੁਤ ਹੀ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀਆਂ ਨੇ। ਔਰ ਸੋਇਆ ਸੌਸ ਦੀ ਹੈਲਪ ਨਾਲ ਮੈਂ ਚਿਮਨੀਆਂ ਸਾਫ਼ ਕਰਾਂਗੀ। ਇਸ ਨੂੰ 2-3 ਵਾਰ ਅਪਲਾਈ ਕਰਨਾ ਚਾਹੀਦਾ ਹੈ। ਮੈਂ ਬ੍ਰਸ਼ ਦੀ ਹੈਲਪ ਨਾਲ ਇਹਦੇ ਉੱਪਰ ਸੋਇਆ ਸੌਸ ਲਗਾ ਦੇਵਾਂਗੀ ਔਰ ਫਿਰ ਵਿਮ ਲਿਕੁਇਡ ਦੀ ਹੈਲਪ ਨਾਲ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦੇਵਾਂਗੀ। ਇਹਦੇ ਵਿੱਚੋਂ ਬਹੁਤ ਹੀ ਜ਼ਿਆਦਾ ਗੰਦਗੀ ਨਿਕਲਦੀ ਹੈ ਔਰ ਮੇਰੀ ਰਸੋਈ ਦੀ ਸਾਰੀ ਸਫਾਈ ਹੋ ਚੁੱਕੀ ਹੈ ਤੇ ਮੈਂ ਇਸ ਨੂੰ ਆਰਗੇਨਾਈਜ਼ ਕਰਾਂਗੀ। प्लीज़ लाइक कमेंट ते सब्सक्राइब जरूर कर दिया करो। ओके बाय, फिर मिलेंगे अगली वीडियो च।